सेहत विभाग ने नकली एनर्जी ड्रिंक स्टिरन का पकड़ा ट्रक। सेहत विभाग ने पेप्सी कंपनी की संयुक्त टीम ने की कार्रवाई, 1300 पेटियां की बरामद। पिछले कुछ समय से बाजार में बेचा जा रहा था नकली एनर्जी ड्रिंक, सेहत विभाग ने सैंपल भरकर जांच के लिए भेजे। बठिंडा, सेहत विभाग की फूड सेफ्टी टीम ने सोमवार दोपहर बाद गुप्त सूचना के आधार पर नकली एनर्जी ड्रिंक स्टिरन का भरा हुआ एक ट्रक पकड़ा है, जिसमें करीब 1300 पेटियां नकली एनर्जी ड्रिंक स्टिरन की बाजे थी। सेहत विभाग की टीम ने मौके पर पुलिस टीम को बुलाकर ट्रक को अपने कब्जे में लेकर जांच शुरू कर दी है। वहीं पकड़े गए ड्रिंक के सैंपल लेकर जांच के लिए लैब भेज दिए हैं। बताया जा रहा है कि उक्त ट्रक राजस्थान के श्री गंगानगर शहर में सप्लाई करने के लिए जाना था। यह माल कहां से आया है, इसकी जांच सेहत विभाग की टीम द्वारा की जा रही है। ACF पोस्टेड सिविल सर्जन ऑफिस फूड इंस्पेक्टर फूड सेफ्टी ऑफिसर नवदीप सिंह। जो सानू कंप्लेंट आई है लगभग 1 बजे के करीब कि जी प्रोडक्ट है कंपनी पेप्सी वालों लेते हैं वेस्टिंग एनर्जी के नाम पर, यदि डुप्लीकेट की जी प्रोडक्ट है पंजाब सेल हो रहा है, जिसके रेट का बहुत डिफरेंस आ रहा है, पेटी मतलब 20 रुपीज़ का डिफरेंस आ रहा है। जो असं इतने आके चैकिंग की इनवेस्टिगेशन की प्रोडक्ट के कंपनी के नाल जो डुप्लीकेट है और डिफरेंस पाया गया, जिमें कि तुम देख रहे हो कि कैप पर स्टिंग लिखा हुआ, जो असं ट्रक से दिता प्रोडक्ट और स्टिंग नहीं लिखा, इस तरह ही लेबलिंग बैच नंबर के डिफरेंस आ रहा। तो शायद जी है लैब के सैंपल जा रहे हैं, जिस तक पता लगेगा कैफीन की जी है वो भी क्वानटिटी जी चेक कराई जाए। सर इन्हों के मालिक नाल ओनर दे नाल गलबात हुई है, कितों आया सी ते कित्थे जा रहे सी? नहीं उस तरह नहीं, थोड़ी की नाम है श्री बालाजी इंडस्ट्रीज के नाम से इतों ही लोड होया है ट्रक, जिस तरह ये कह रहे हैं तो गंगानगर जा रहा सी। अच्छा, तो की पुलिस ने इतला देती चुकी है क्योंकि इस तरीके गलत तरीके सैंपलिंग कर रहे हैं, कंपनी वाले आ रहे हैं। ਇਹਨਾਂ ਕੋਲ ਲਾਇਸੈਂਸ ਸੀ ਇਸ ਜੋ ਇਸ ਤਰੀਕੇ ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਗੱਡੀ ਦੇ ਵਿੱਚ ਪੇਪਰ ਨਹੀਂ ਹੈਗੇ ਇਹਨਾਂ ਦੇ, ਕੋਈ ਅਬਿਲਟੀ ਨਹੀਂ ਹੈਗੀ। ਮਾਲਕਾਂ ਨਾਲ ਗੱਲਬਾਤ ਹੋ ਗਈ ਜਿਨ੍ਹਾਂ ਦੇ ਵੱਲੋਂ ਇਹ ਸਟਾਕ ਚੱਕਿਆ ਗਿਆ ਸੀ ਜਾਂ ਖਰੀਦਿਆ ਗਿਆ ਸੀ? ਨਹੀਂ ਉਸ ਬਾਰੇ ਕੁਛ ਨਹੀਂ, ਬਸ ਕਿਤੇ ਕਾਫੀ ਕੰਪਨੀ ਵਾਲਿਆਂ ਨੂੰ ਬੁਲਾਇਆ, ਉਹ ਆ ਕੇ ਕਾਪੀਰਾਈਟ ਦਾ ਕਿਹੜਾ ਵੀ ਹੋਊਗਾ ਅਗਲਾ ਕਿਸੇ ਦਾ, ਜਿਹੜਾ ਪੁਲਿਸ ਕਰਨੀ ਉਹ ਆ ਕੇ ਕਰਾਂਗਾ। ਇਹ ਕਿੱਥੋਂ ਲੋਡ ਹੋਈ ਹੈ ਗੱਡੀ ਇਹ? ਇਹਨਾਂ ਦੀ ਡਰਾਈਵਰ ਨੂੰ ਪਤਾ ਪਈ ਜੀ? ਹੈ ਡਰਾਈਵਰ ਨੂੰ ਪਤਾ ਜੀ? ਤੁਸੀਂ ਕਿਵੇਂ ਆਏ ਸੀ? ਮੈਂ ਤਾਂ ਡਰਾਈਵਰ ਨੇ ਫੋਨ ਕੀਤਾ ਸੀਗਾ ਜੀ ਮੈਨੂੰ, ਮੈਂ ਐਂ ਕਰਕੇ ਹੈਲਪ ਕਰ ਦਿਓ, ਮੇਰੀ ਜਾਣ ਪਛਾਣ ਦਾ ਟਰਾਂਸਪੋਰਟਰ ਹੈ, ਗੰਗਾਨਗਰ ਤੋਂ ਗੱਡੀ ਭਰੀ ਸੀਗੀ। ਇੱਕ ਨਾਮ ਕੀ ਨਾਮ ਹੈ ਜੀ ਤੁਹਾਡਾ? ਸਰ ਮੈਂ ਤੁਹਾਡੇ ਨਾਲ ਗੱਲ, ਕੋਈ ਗੱਲ ਨਹੀਂ ਤੁਸੀਂ ਉਹ ਕਰ ਲਓ, ਮੈਂ ਜਿਹੜੀ ਗੱਲ ਆਪਦੀ ਦੇਖੋ ਪ੍ਰਾਈਵੇਸੀ ਹੈ ਮੈਂ ਜਿੰਨੀ ਤੁਹਾਨੂੰ ਬਿਆਨ ਦੇ ਸਕਦਾ ਦਊਂਗਾ ਓਨੈਸਟਲੀ। ਕੀ ਨਾਮ ਹੈ ਤੁਹਾਡਾ? ਨਾਮ ਤੋਂ ਜੀ ਤੁਸੀਂ ਕੀ ਲੈਣਾ? ਅਤੇ ਮੇਰਾ ਇਹ ਦੋਸਤ ਸੀਗਾ ਜੀ ਗੰਗਾਨਗਰ ਤੋਂ, ਉਹਦਾ ਇਹ ਮਾਲ ਸੀਗਾ ਜੀ ਵੀ ਉਹਨੇ ਭਰਾਇਆ ਸੀਗਾ, ਮੈਨੂੰ ਨਹੀਂ ਪਤਾ ਹੁਣ ਪਿਛਲੀ ਵਿੱਚ ਕੀ ਕਹਾਣੀ ਆ। ਅਤੇ ਉਹ ਤਾਂ ਮੈਨੂੰ ਫੋਨ ਆਇਆ ਕਿ ਨਾ ਐਂ ਕਰਕੇ ਸਾਡੀ ਗੱਡੀ ਜਾਵੜੀ, ਮੈਂ ਜਾਵੜਿਆ ਇੱਥੇ ਗੱਡੀ ਵਾਲੇ ਖੜ੍ਹੇ ਸੀਗੇ ਜੀ, ਅਤੇ ਫੂਡ ਵਾਲੇ ਬਾਈ ਜੀ ਉਹਦੀ ਆ ਗਏ ਸਾਡੇ, ਇਹਨਾਂ ਨੇ ਕਹਿੰਦੇ ਸੈਂਪਲ ਦੇ ਤੁਹਾਡੇ ਇੱਕ ਵਾਰੀ ਉਹ ਜਿਹੜੀ ਪਊ ਆ ਅਤੇ ਉਹ ਮੈਂ ਉਹਦੇ ਲਈ ਐਗਰੀ ਜੀ ਪੂਰਾ ਕਰ ਰਿਹਾ, ਜੋ ਕੋਪਰੇਟ ਕਰ ਸਕਦਾ ਬੰਦੇ। ਨਹੀਂ ਇਹ ਇਹ ਤਾਂ ਹੁਣ ਗੱਲ ਇਹ ਆ ਕਿ ਤੁਹਾਨੂੰ ਪਤਾ ਨਹੀਂ ਸੀ ਇਸ ਗੱਲ ਦਾ ਕਿ ਇਹ ਜਿਹੜਾ ਜ਼ਖੀਰਾ ਤੁਸੀਂ? ਨਹੀਂ ਮੈਨੂੰ ਤਾਂ ਜੀ, ਮੈਂ ਤੁਹਾਨੂੰ ਦੱਸਿਆ ਨਾ, ਮੈਨੂੰ ਗੰਗਾਨਗਰ ਤੋਂ ਸ਼੍ਰੀ ਬਾਲਾ ਜੀ ਟਰੇਡਰਸ ਦਾ ਮੁੰਡਾ ਉਹ ਮੇਰਾ ਦੋਸਤ ਆ ਜੀ, ਉਹਨੇ ਮੈਨੂੰ ਫੋਨ ਕੀਤਾ ਵੀ ਐਂ ਕਰਕੇ ਮੇਰੀ ਗੱਡੀ ਉੱਥੇ ਰੁਕ ਗਈ ਬਈ ਮਾੜਾ ਜਿਹਾ ਜਾਈ, ਜਿਵੇਂ ਆਪਾਂ ਭਾਈਚਾਰੇ 'ਚ ਕਹਿ ਦਿੰਦੇ ਯਾਰੀ ਤੁਸੀਂ, ਆਹ ਗੱਲ ਆ ਜੀ। ਮੇਰਾ ਨਾਂ ਨਵਰਾਜ ਆ, ਮੈਨੂੰ ਮੇਰਾ ਸਿੰਘੀ ਵਾਲਾ ਜੀ, ਉਹਦੇ ਨਾਲ ਮੇਰੀ ਯਾਰੀ ਦੋਸਤੀ ਆ, ਆਹ ਕਹਾਣੀ ਆ ਬਾਤ ਆ ਜੀ, ਨਾ ਮੇਰੀ ਕੋਈ ਇਹ 'ਚ ਟ੍ਰਾਂਜੈਕਸ਼ਨ ਆ ਨਾ ਹੀ ਕੋਈ ਮੇਰਾ ਹੋਰ। ਅਤੇ ਉਹਨਾਂ ਨੂੰ ਹੁਣ ਸੂਚਨਾ ਦੇ ਦਿੱਤੀ ਗਈ ਹੈ ਜਿਨ੍ਹਾਂ ਦਾ ਇਹ ਮਾਲ ਹੈ? ਉਹ ਤਾਂ ਓਬਵੀਅਸਲੀ ਮੈਨੂੰ ਉਹਨੇ ਦੱਸਿਆ ਜੀ, ਹੁਣ ਤੁਹਾਨੂੰ ਟ੍ਰਿਕ ਖੇਡੀ ਗਈ ਹੋਵੇ ਕੋਈ ਇਸ ਤਰੀਕੇ? ਨਹੀਂ ਮੈਨੂੰ ਟ੍ਰਿਕ ਤਾਂ ਮੇਰੇ ਤਾਂ ਕੋਈ ਲੈਣਾ ਦੇਣਾ ਹੀ ਨਹੀਂ, ਟ੍ਰਿਕ ਤਾਂ ਮੇਰੇ ਤਾਂ ਖੇਡੇ ਜੇ ਵਿੱਚ ਮੇਰੀ ਕੋਈ ਟ੍ਰਾਂਜੈਕਸ਼ਨ ਵਾਲੇ ਜਾਂ ਉਹ ਹੋਵੇ, ਆਪਣਾ ਤਾਂ ਕੋਈ ਹੈ ਹੀ ਨਹੀਂ ਜੀ। ਮੇਰਾ ਤਾਂ ਇੱਕ ਸਿੱਧੀ ਜਿਹੜੀ ਗੱਡੀ ਜਿਹੜੀ ਦੂਸਰੀ ਸੀਗੀ ਕੀ ਉਹ ਖਰਾਬ ਹੋਈ ਸੀ ਜਾਂ ਫਿਰ ਇਹਨੂੰ ਬਦਲਿਆ ਕਾਹਤੋਂ ਗਿਆ ਸੀ? ਕਿਹੜੀ ਬਦਲ ਬਾਈ ਜੀ, ਮੈਂ ਉਹਦੇ ਵਿੱਚ ਕੁਛ ਵੀ ਨਹੀਂ, ਮੈਂ ਤੁਹਾਨੂੰ ਦੱਸਿਆ ਮੈਂ ਤਾਂ ਜੀ ਬਠਿੰਡੇ ਸੀਗਾ, ਮੇਰਾ GPS ਟਰੈਕ ਲੋਕੇਸ਼ਨ ਕਰ ਲਓ, ਮੈਂ ਤਾਂ ਕਿਲੇ ਕੋਲੇ ਸੀ ਜੀ, ਮੈਨੂੰ ਫੋਨ ਆਇਆ, ਮੈਂ ਤੁਹਾਨੂੰ ਕਾਲ ਰਿਕਾਰਡਸ ਦੇ ਦਿੰਦਾ ਬੰਦੇ ਦੇ, ਉਹ ਕਹਿੰਦਾ ਜੀ ਜਾਓ ਤੁਸੀਂ ਅਤੇ ਜਾ ਕੇ ਗੱਲ ਕਰੋ। ਮੈਨੂੰ ਬਾਈ ਜੀ ਨੇ ਗੱਲ ਕੀਤੀ, ਬਾਈ ਡਿੰਪੀ ਸੀ, ਬਾਈ ਪਰਮਿੰਦਰ ਨੇ, ਕਹਿੰਦੇ ਜੀ ਤੁਹਾਡਾ ਬੰਦਾ ਰਾਹ ਭੁੱਲਿਆ ਫਿਰਦਾ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਮੈਂ ਜਾ ਕੇ ਜੀ ਇੱਥੇ ਆ ਗਿਆ, ਇੱਥੇ ਕਹਿੰਦੇ ਸਾਡੇ ਨਾਲ ਕੋਆਪਰੇਟ ਕਰੋ, ਮੈਂ ਕੋਆਪਰੇਟ ਕਰ ਰਿਹਾ, ਜਿਹੜੀ ਗੱਲ ਪੁੱਛ ਰਹੇ ਜੋ ਮੈਂ ਮੈਨੂੰ ਪਤਾ ਮੈਂ ਦੱਸ ਰਿਹਾ, ਜੋ ਪੁੱਛ ਕੇ ਦੱਸਣੀ ਪੁੱਛ ਕੇ ਦੱਸ ਰਿਹਾ, ਹੋਰ ਦੱਸੋ ਰਾਜ ਨਾ ਹੋ।
ਰਜਿੰਦਰ ਇਹ ਟਰੱਕ ਜਿਹੜਾ ਤੁਸੀਂ ਲੈ ਕੇ ਜਾ ਰਹੇ ਸੀ ਕੀ ਤੁਹਾਨੂੰ ਪਤਾ ਸੀ ਇਹ ਡੁਪਲੀਕੇਟ ਹੈ ਇਸ ਟਾਈਮ ਨਹੀਂ ਮੇਰੇ ਕੋਲ ਨਹੀਂ ਪਤਾ ਬਸ ਤੇ ਕੀ ਲੈ ਕੇ ਜਾ ਰਹੇ ਸੀ ਕਿੱਥੋਂ ਲੈ ਕੇ ਆ ਰਹੇ ਸੀ ਇਸ ਮੇ ਸਟ੍ਰਿੰਗ ਵਾਲੀ ਇਹ ਠੰਡੇ ਆ ਅੱਛਾ ਕਿੰਨੀਆਂ ਪੇਟੀਆਂ ਸੀ ਔਰ ਉਦੇਪੁਰ ਜਾਣਾ ਤੋ ਲੈ ਕੇ ਕਿੱਥੋਂ ਆਏ ਸੀ ਜੇਸੇ ਲੋੜ ਗਿਆ ਗੁਰਦੁਆਰੇ ਕੋਲ ਅੱਛਾ ਕੀ ਗੋਡਾਊਨ ਹੈ ਯਹਾਂ ਪੇ ਇਸਕਾ ਨਹੀਂ ਗੋਡਾਊਨ ਨਹੀਂ ਮੇਰੇ ਕੋਲ ਤੇ ਗੁਰਦੁਆਰੇ ਕੇ ਸਾਹਮਣੇ ਖੜਾ ਕਰ ਦਿਆ ਥਾ ਕਿ ਇਹ ਖੜਾ ਹੋ ਜਾਏ ਇਸੇ ਲੋੜ ਕਰਵਾ ਦੇਗੇ ਦੂਸਰੀ ਗਾੜੀ ਸੇ ਲੈ ਕੇ ਆਏ ਅੱਛਾ तो जो सी गाड़ी लेके आए थे वो गाड़ी कहाँ गई वो पता नहीं जी वो इनको पता जी पार्टी वाले को अच्छा तो आपको पता नहीं था ये कि ये डुप्लीकेट जो है नहीं मेरे को नहीं पता मेरे को पता था तो मैं ये लोड ही नहीं करता मैं